نبی پاک دے سارے عاشق سبحان اللہ نبی پاک دے سارے عاشق سبحان اللہ سارے عاشق پلیو پلی اور ہن میں جڑے عاشق دا ذکر شروع کر لگا مسجد نبوی دے وچ پاک محمد مصطفیٰ بیٹھے تے پاک بی بی فاطمہ الزہرا سلام اللہ علیہا اپنے والد محترم سلطان الانبیاء مختار دو جہاں فخر کونین پاک محمد مصطفیٰ نو ملن آئی ہیں تے بی بی پاک دے نقش پیراں دے مسجد نبوی وچ لگ رہے سن تے حضرت سلمان فارسی انہوں نے ویکھیا کہ میرے آقا دی پاک بیٹی ہے انہاں دے نقش قدم زمین دے اتے نقش ہو رہے نے سبحان اللہ سوچتے ہیں میرے ہاتھ بھی اس قابل نے نقشہ نو ختم کراں انہیں بانگ ہو جانی ہے نمازیاں آ جانا ہو سکتا ہے کسی دا پیر اس پیر دے اتے آ جائے تے بے ادبی ہو جائے گی داڑی سی آج کے مصطفیٰ دی ایڈی ڈی انہاں ریش دے نال نقش ختم کر دیتے پاک محمد مصطفیٰ ویندے سن پے کیونکہ اے سائیوں نے حیثیت نہیں ویندے نیت ویندے نہیں پاک محمد مصطفیٰ نے فرمایا سلمان تو میری آل وچوں ہے سبحان اللہ سلمان تو میری آل وچوں ہے مدین دے وچ چوریاں ہون لگ پیاں تے مولا کائنات نو خط آیا کہ مولا ساڈے شہر وچ بڑیاں چوریاں ہون لگ پیاں نے کوئی حاکم بھیجو چنگا جیا کوئی حاکم اچھا جا بھیجو مولا مرتضی مشکل کشا نے حضرت سلمان فارسی نو آکھیا بھائی سلمان جی تسی مہربانی کرو مدین وچ پہنچو حضرت سلمان فارسی نے مولا میری زندگی اینی ہو گئی ہے اے حصے میرے جڑے نے ایتھے آ گئے نے ہن منوں نہیں علم کہڑے ویلے موت آ جانی ہے تے میرا دل کردا ہے جڑے ویلے میری موت آوے تہاڈے جوڑے وچ آوے تے حیدر قرار نے فرمایا میں محمد مصطفیٰ دا ایک چھوٹا جہا خادم ہاں تے میں تیرے نال وعدہ پہ کرنا جدوں تینوں موت آوے گی دفن تینوں میں کرسا حضرت سلمان فارسی نے مصلہ لیا لوٹا لیا تسبیح لئی گدے دی سواری لئی تے بہ کے ٹر پیا مدین دے لوگ کو استقبال واسطے نکلے پھل لے کے نکلے کہ اج مدینے وچوں حاکم لے آنا انہاں نوں تے سی نا جویں ہون آندے نے حاکم کہ ہون آندے نے اینیاں سواریاں با کے لے آؤ اٹھے اٹھے اینے پھڑ کے لے آؤ انہاں نوں اسی شاید دین جاونا ہے حاکم نے تے حاکم صرف آپ ہی حاکم ہری انہاں دے کولے گزر گئے مسجد وچ جا کے ڈیرا لا لیا وہ نے یار مولا دے فرمان سارے سچے نے اج مولا نے فرمایا سی کہ شام تو پہلے نماز تو پہلے تہاڈا حاکم تہاڈے کول آ جائے گا ہلے تک آیا نہیں انہاں کہ چلو بانگ ہو گئی اللہ نو سجدہ دیو پھر آ کے انتظار کرنے ہاں مسجد وچ آئے نماز پڑھی مسجد وچ آئے آ کے اللہ نو سجدہ دیتا سارے
ਸਜਦਾ ਦੇ ਕੇ ਫਿਰ ਪੈਂਦੇ ਨੇ। ਯਾਰ ਹਾਕਮ ਆਉਣਾ ਸੀ ਆਇਆ ਨਹੀਂ, ਤੇ ਹਜ਼ਰਤ ਸਲਮਾਨ ਫਾਰਸੀ ਉੱਥੇ ਉੱਠ ਕੇ ਬੋਲ ਕੇ ਆਉਂਦੇ ਨੇ, ਬਸ ਉਹ ਜਿਹਨੇ ਆਉਣਾ ਸੀ ਉਹ ਮੈਂ ਹੀ ਹਾਂ। ਉਹਨਾਂ ਵੇਖਿਆ ਬਾਬੇ ਨਾਲ ਨੂੰ, ਬਾਬੇ ਦੀ ਉਹ ਸਣ ਕੇ ਰਤੀ ਸਾਡੀ ਉਮਰ 'ਚ ਵੀ ਰਹੇ ਨੇ ਹਜ਼ਰਤ ਸਲਮਾਨ ਫਾਰਸੀ। ਇਹਨਾਂ ਦਾ ਨਾਮ ਪਹਿਲਾਂ ਜਿਹੜਾ ਸੀ ਨਾ ਉਹ ਰੂਸ ਬਾਦ ਸੀ। ਵਰਦਾ ਵਿਕਦਿਆਂ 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 ਹਜ਼ੂਰ ਕੋਲ ਆਏ ਸਨ, ਤੇ ਜਿਹੜੇ ਬੰਦੇ ਨੇ ਇਹਨਾਂ ਨੂੰ ਮੁੱਲ ਲਿਆ ਸੀ ਉਹਦੇ ਨਾਲ ਤਹਿਰੀਰ ਹੋਈ ਸੀ ਕਿ ਤੈਨੂੰ ਛੁੱਟੀ ਉਦੋਂ ਮਿਲਣੀ ਹੈ ਜਦੋਂ ਖਜੀਆਂ ਦਾ ਬਾਗ ਤੂੰ ਲਾਵੇਂਗਾ, ਖਜੀਆਂ ਫਲ ਦੇਣਗੀਆਂ ਤੇ ਫਿਰ ਤੈਨੂੰ ਛੁੱਟੀ ਦੇਵਾਂਗਾ। ਜ਼ਿਹਨ ਵਿੱਚ ਆ ਗਈ ਉਹ ਬਾਤ, ਤੇ ਹਜ਼ਰਤ ਸਲਮਾਨ ਫਾਰਸੀ ਮੁਹੰਮਦ ਮੁਸਤਫਾ ਕੋਲ ਗਏ, ਤੇ ਮੁਹੰਮਦ ਮੁਸਤਫਾ ਨੇ ਵੇਖ ਲਿਆ ਆਪ ਆਪਣੇ ਅਸਕ ਵੱਲੋਂ, ਤੇ ਹਜ਼ੂਰ ਆਉਂਦੇ ਨੇ ਹਾਂ ਆਉਂਦਾ, ਮੌਲਾ ਮੈਂ ਤੇ ਹਾਜ਼ਰ ਹੋ ਗਿਆ ਪਰ ਮੈਂ ਇੱਕ ਵਾਅਦਾ ਕੀਤਾ ਹੈ ਆਪਣੇ ਮਾਲਕ ਨਾਲ ਜਿਹਦੇ ਮੈਂ ਕੋਲ ਹੁੰਦਾ ਵਾਂ। ਉਹਨੇ ਆਖਿਆ ਖਜੀਆਂ ਦਾ ਬਾਗ ਲਾਏਗਾ, ਜਵਾਨ ਹੋਵੇਗਾ, ਫਲ ਦੇਗਾ, ਫਿਰ ਤੈਨੂੰ ਛੁੱਟੀ ਮਿਲਣੀ ਹੈ। ਤੇ ਮੁਹੰਮਦ ਮੁਸਤਫਾ ਨੇ ਕਹੀ ਆ ਲਈ ਆਓ ਮੇਰੇ ਨਾਲ, ਨਾਲ ਸਲਮਾਨ ਨੂੰ ਲਿਆ, ਨਾਲ ਯਾ ਅਲੀ ਸਰਕਾਰ ਨੂੰ ਲਿਆ। ਤੇ ਪਾਕ ਮੁਹੰਮਦ ਮੁਸਤਫਾ ਨੇ ਫਰਮਾਇਆ ਸਲਮਾਨ ਖੇਲਾਂ ਬਣਾ, ਖੇਲਾਂ ਬਣਾਈਆਂ ਤੇ ਪਾਕ ਮੁਹੰਮਦ ਮੁਸਤਫਾ ਨੇ ਬੀਜ ਲਾਏ, ਤੇ ਯਾ ਅਲੀ ਸਰਕਾਰ ਨੂੰ ਆਖਿਆ ਪਾਣੀ ਦਿਓ ਬਿਸਮਿਲਾ ਪੜ ਕੇ। ਹੈਦਰ ਕਰਾਰ ਪਾਣੀ ਦਿੰਦੇ ਗਏ ਤੇ ਖਜੀਆਂ ਉੱਗ ਕੇ ਫਲ ਤੇ ਆ ਗਈਆਂ, ਤੇ ਹਜ਼ਰਤ ਸਲਮਾਨ ਫਾਰਸੀ ਉਦੋਂ ਫਿਰ ਮੁਹੰਮਦ ਮੁਸਤਫਾ ਦੀ ਖਿਦਮਤ ਹਾਜ਼ਰ ਹੋਏ। ਆਸ਼ਕੇ ਮੁਸਤਫਾ ਵੱਲੋਂ ਵੇਖਿਆ ਸਾਰਿਆਂ ਆਉਂਦੇ ਨੇ, ਵਾਜਬਾ ਇੱਥੇ ਚੋਰੀਆਂ ਬਣੀਆਂ ਹੁੰਦੀਆਂ ਨੇ ਤੇ ਮੌਲਾ ਨੇ ਬਾਬਾ ਬੁੱਢਾ ਸਾਡੇ ਕੋਲ ਭੇਜ ਛੱਡਿਆ, ਇੱਥੇ ਕੋਈ ਚਾਹੀਦਾ ਸੀ ਮੁੰਡਾ ਖੁੰਡਾ ਕਿ ਜਿਹੜਾ ਜੀਦਾਰ ਹੁੰਦਾ ਇਹਨਾਂ ਚੋਰਾਂ ਨੂੰ ਰੋਕਦਾ। ਹਜ਼ਰਤ ਸਲਮਾਨ ਫਾਰਸੀ ਆਉਂਦੇ ਨੇ ਇੱਥੇ ਚੋਰੀਆਂ ਬਣੀਆਂ ਹੁੰਦੀਆਂ ਨੇ, ਉਹਨਾਂ ਕਿਹਾ ਹਾਂਜੀ। ਅਤੇ ਸਰਕਾਰ ਨੇ ਆਖਿਆ ਇੱਕ ਇੱਕ ਸ਼ਹਿਰ ਵਿੱਚੋਂ ਜਾ ਕੇ ਨਾ ਕੁੱਤਾ ਲਿਆਓ। ਉਹਨਾਂ ਫੜ ਕੇ ਆਉਂਦਾ ਕੁੱਤਾ, ਹਜ਼ਰਤ ਸਲਮਾਨ ਫਾਰਸੀ ਆਉਂਦੇ ਨੇ ਮਦੈਨ ਦਿਆ ਕੁੱਤਿਆ, ਮੈਂ ਮੁਹੰਮਦ ਮੁਸਤਫਾ ਦਾ ਛੋਟਾ ਜਿਹਾ ਖਾਦਮ ਹਾਂ ਅਤੇ ਮੈਂ ਤੈਨੂੰ ਹੁਕਮ ਪਿਆ ਕਰਨਾ ਕਿ ਅੱਜ ਤੋਂ ਬਾਅਦ ਜੇ ਇੱਥੇ ਚੋਰੀ ਹੋਈ ਤਾਂ ਮੈਂ ਤੁਹਾਡੇ ਕੋਲੋਂ ਲੈਣੀ ਹੈ। ਉਹਨੇ ਭੌਂਕ ਜਿਹਦੀ ਮਾਰੀ ਸਾਰੇ ਸ਼ਹਿਰ ਦੇ ਕੁੱਤੇ ਆ ਗਿਆ। ਉਸ ਆਪਣੀ ਬੋਲੀ 'ਚ ਆਪਣੇ ਹਮ ਜਿਨਸਾਂ ਨੂੰ ਆਖਿਆ, ਉਹ ਭਾਈਓ ਕੁੱਤਿਓ, ਉਹਨੇ ਆਪਣੀ ਬੋਲੀ 'ਚ ਉਹਨਾਂ ਨੂੰ ਆਖਿਆ ਆਪਣੇ ਹਮ ਜਿਨਸਾਂ ਨੂੰ, ਕੁੱਤਿਓ ਮੁਹੰਮਦ ਮੁਸਤਫਾ ਦੇ ਆਸ਼ਕ ਦਾ ਹੁਕਮ ਹੋ ਗਿਆ। ਉਹਨਾਂ ਫਰਮਾਇਆ ਅੱਜ ਤੋਂ ਬਾਅਦ ਇੱਥੇ ਚੋਰੀ ਨਹੀਂ ਹੋਣੀ ਚਾਹੀਦੀ। ਉਹ ਕੁਝ ਉਸ ਚੌਕ 'ਚ ਬਹਿ ਗਏ, ਕੁਝ ਉੱਧਰ ਬਹਿ ਗਏ, ਕੁਝ ਉੱਧਰ ਬਹਿ ਗਏ, ਜਿਹੜੇ ਨਿਕਲੇ ਉਹ ਫਿਰ ਹੈ ਨਹੀਂ, ਚੋਰੀਆਂ ਬੰਦ। ਇੱਕ ਬੰਦਾ ਘੱਟ ਤੋਲਦਾ ਸੀ, ਉਹ ਵੀ ਪੈਗਾਮ ਆਇਆ ਸਰਕਾਰ ਸਲਮਾਨ ਨੇ ਆਖਿਆ ਵੀ ਅੱਜ ਇਹਨੂੰ ਮਾਫ਼ ਕੀਤਾ, ਤੁਹਾਨੂੰ ਆਖਿਆ ਵੀ ਅੱਗੋਂ ਨਾ ਐਸਾ ਕਰੀ। ਉਹ ਫਿਰ ਹੌਲੀ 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 ਉੱਥੇ ਆ ਗਿਆ। ਇੱਕ ਬੰਦੇ ਆਖਿਆ ਜੀ ਫਿਰ ਉਹ ਥੋੜ੍ਹਾ ਤੋਲਣ ਲੱਗ ਪਿਆ। ਹਜ਼ਰਤ ਸਲਮਾਨ ਨੇ ਫਰਜ਼ ਆ ਕੇ ਜਾ ਉਹਨੂੰ ਬੁਲਾ ਕੇ ਲਿਆਓ। ਬੰਦਾ ਗਿਆ, ਉਸ ਆ ਕੇ ਮੈਂ ਨਹੀਂ ਆਉਣਾ, ਉਸ ਆ ਕੇ ਆਖਿਆ ਜੀ ਉਹਨਾਂ ਮੈਂ ਨਹੀਂ ਆਉਣਾ। ਹਜ਼ਰਤ ਸਲਮਾਨ ਨੇ ਫਰਜ਼ ਆਖਿਆ ਜਿਹੜਿਆ ਵੱਟਿਆਂ ਨਾਲ ਤੋਲਦਾ ਉਹਨਾਂ ਨੂੰ ਜਾ ਕੇ ਆਖੋ ਕਿ ਤੁਹਾਨੂੰ ਆਸ਼ਕੇ ਮੁਸਤਫਾ ਦਾ ਹੁਕਮ ਹੈ ਕਿ ਇਹਨੂੰ ਮੇਰੇ ਕੋਲ ਲੈ ਕੇ ਆਓ। ਵੱਟੇ ਉੱਠਣੇ ਸ਼ੁਰੂ ਹੋਏ, ਵੱਜਣੇ ਸ਼ੁਰੂ ਹੋਏ, ਉਹ ਦੌੜ ਪਿਆ ਦਰਬਾਰੇ ਆਸ਼ਕੇ ਮੁਸਤਫਾ ਜਾ ਗਿਆ ਤੇ ਸਾਰਿਆਂ ਵੇਖਿਆ ਮਾਜਰਾ
सारे आख्या बाबा जी ये तुसा मौजज़े कित्थों लै लिया। ते बाबे जी आंदे ने आओ तुहानूं दसां मैं ते सैयदां दे दर मैं ते सैयदां दे दर दी गदाई कीती मैं ते सैयदां दे दर दी गदाई कीती मैं ते सैयदां दे दर दी गदाई कीती मैं ते सैयदां दे दर ताइयों कुल दुनिया ते मैं शाही की थी ध्यान देने याश के मुस्तफा सारे बंदियां कमाइयां की दिया ने कईयां कमाइयां कल के महल माड़ियां बालियां ते कईयां कमाइयां करके अल्लाह दी राह ते छड़िया ध्यान देने या सलमान फारसी तुसा सारी जिंदगी विच केड़ी कमाई की थी उन्होंने फरमाया आओ तुहानूं मैं दसां मैं कैसी कमाई कीती है मैं ते सैयदां दे बाद खड़ांदा रहा मैं ते सैयदां दे बाद खड़ांदा रहा दाड़ी नाल बहारियां देंदा रहा दाड़ी नाल सारी उम्र दिए हो मैं कमाई कीती है मैं ते सैयदा दे दर दी गदाई कीती है हर एक बंदे नू कानून मुस्तफा दा इलम हो गया हर एक बंदा सीधे राह ते टुरना शुरू हो गया ते मौला मुर्तजा ने फरमाया सी भाई सलमान तुसा हर रोज कब्रस्तान से जाना करने ते कहना करने अस्सलामु अलैकुम या अहल अल कबूर जब तुहानू तुहाडे सलाम का जवाब आया तो समझा जे हुण मेरा टाइम नेड़े आ गया उन्हें हर रोज जाना करना एक दिन कब्र विच आवाज आया वाह अलैकुम सलाम या अशके मुस्तफा सुभान अल्लाह
ਉਹਨਾਂ ਨੂੰ ਸਮਝ ਆ ਗਈ। ਉਹਨਾਂ ਆ ਕੇ ਗੁਸਲ ਕਰਕੇ ਤਹਿਰੀਰ ਉਹਨਾਂ ਲਿਖੀ, ਇਹ ਲੋਗੋ ਮੈਂ ਆਪਣੇ ਮਾਲਕ ਹਕੀਕੀ ਕੋਲ ਜਾ ਰਿਹਾ, ਜਿੰਨੀ ਦੇਰ ਮੇਰੇ ਮਾਲਕ ਨਾ ਆਉਣ ਮੈਨੂੰ ਦਫ਼ਨ ਨਾ ਕਰਿਆ ਜੇ। ਇਹਨਾਂ ਲਿਖ ਕੇ ਕੋਲ 'ਚ ਰੱਖਿਆ ਅਤੇ ਹਜ਼ਰਤ ਸਲਮਾ ਨੇ ਫਾਰਸੀ ਲੇਟ ਗਏ, ਇਨ ਲਿਲਾਹੇ ਵਾ ਇਨਾ ਅਲੇਹ ਰਾਜੇਉਨ। ਹੁਣ ਸਾਰਿਆਂ ਵੇਖਿਆ ਰੁੱਕਾ, ਹਜ਼ਰਤ ਸਲਮਾ ਨੇ ਫਾਰਸੀ ਦੇ ਹੱਥਾਂ ਦਾ ਕਿ ਉਹਨਾਂ ਖੁਦ ਲਿਖਿਆ ਕਿ ਜਿੰਨੀ ਦੇਰ ਮੇਰੇ ਮਾਲਕ ਨਾ ਆਉਣ ਮੈਨੂੰ ਦਫ਼ਨ ਨਹੀਂ ਕਰਨਾ। ਇੰਨੀਆਂ ਬਾਤਾਂ ਹੋ ਰਹੀਆਂ ਨੇ ਤੇ ਮੌਲਾ ਹੈਦਰ ਖਾਨ ਵੀ ਆ ਗਿਆ। ਉਹਨਾਂ ਆ ਕੇ ਆਸ਼ਕੇ ਮੁਸਤਫਾ ਦੇ ਆਪ ਸਾਰੇ ਸ਼ਗਨ ਕੀਤੇ, ਕਬਰ ਦੇ ਵਿੱਚ ਹਜ਼ਰਤ ਸਲਮਾਨ ਫਾਰਸੀ ਨੂੰ ਮੌਲਾ ਹੈਦਰ ਕਰਾਰ ਨੇ ਉਤਾਰਿਆ, ਸਾਰੀਆਂ ਰਸਮਾਂ ਆਸ਼ਕੇ ਮੁਸਤਫਾ ਦੀਆਂ ਪੂਰੀਆਂ ਕਰਕੇ ਤੇ ਸਾਰੇ ਫਾਰਗ ਹੋ ਕੇ ਚਲੇ ਗਏ। ਹਿਸਾਬ ਲੈਣ ਵਾਲੇ ਆ ਗਏ, ਮਨ ਰੱਬੋ ਕਾ ਮਨ ਨਬੀਓ ਕਾ ਮਨ ਦੀਨੋ ਕਾ ਮਨ ਕਿਤਾਬੋ ਕਾ ਮਨ ਇਮਾਮੋ ਕਾ। ਆਸ਼ਕੇ ਮੁਸਤਫਾ ਬੜੇ ਸਕੂਨ ਨਾਲ ਸੁੱਤੇ ਸਨ, ਉਹਨਾਂ ਸ਼ੋਰ ਸੁਣਿਆ ਨਾ ਤੇ ਆਸ਼ਕੇ ਮੁਸਤਫਾ ਦੀ ਅੱਖ ਖੁੱਲੀ ਤੇ ਉਹਨਾਂ ਆਖਿਆ ਕਿਆ ਰੌਲਾ ਪਾਇਆ ਤੁਸਾਂ। ਉਹਨਾਂ ਆਖਿਆ ਬਾਬਾ ਜੀ ਇਹ ਜਿਹੜਾ ਰੌਲਾ ਪਾਇਆ ਇਹ ਅਸੀਂ ਨਾ ਜੀ ਹਰ ਇੱਕ ਦੀ ਵਾਰੀ ਪਾਉਂਦੇ ਹਾਂ ਰੌਲਾ। ਉਹਨਾਂ ਨੇ ਫਰਮਾਇਆ ਦਸਤੂਰ ਤੇ ਦਸਤੂਰ ਤੇ ਬੇਸ਼ੱਕ ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਬੇਖਬਰ ਨਹੀਂ ਸਲਮਾਨ ਆਇਆ। ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਬੇਖਬਰ ਨਹੀਂ ਸਲਮਾਨ ਆਇਆ। ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਬੇਖਬਰ ਨਹੀਂ ਸਲਮਾਨ ਆਇਆ। ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਬੇਖਬਰ ਨਹੀਂ ਸਲਮਾਨ ਆਇਆ। ਉਹ ਬੇਵਾਰਸ ਨਹੀਂ ਮੈਨੂੰ ਝਿੜਕੋ ਨਾ, ਬੇਵਾਰਸ ਨਹੀਂ ਮੈਨੂੰ ਝਿੜਕੋ ਨਾ, ਉਹ ਮੈਨੂੰ ਆਪ ਅਲੀ ਦਫਨਾਨ ਆਇਆ। ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਬੇਖਬਰ ਨਹੀਂ ਸਲਮਾਨ ਆਇਆ। ਮੈਨੂੰ ਛਿੜਕੋ ਨਾ, ਬੇਵਾਰਸ ਨਹੀਂ ਮੈਨੂੰ ਛਿੜਕੋ ਨਾ, ਉਹ ਮੈਨੂੰ ਆਪ ਅਲੀ ਦਫਨਾਨ ਆਇਆ। ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਬੇਖਬਰ ਨਹੀਂ ਸਲਮਾਨ ਆਇਆ। ਬੇਵਾਰਸ ਨਹੀਂ ਮੈਨੂੰ ਛਿੜਕੋ ਨਾ, ਬੇਵਾਰਸ ਨਹੀਂ ਮੈਨੂੰ ਛਿੜਕੋ ਨਾ, ਉਹ ਮੈਨੂੰ ਆਪ ਅਲੀ ਦਫਨਾਨ ਆਇਆ। ਦਸਤੂਰ ਤੇ ਬੇਸ਼ੱਕ ਬਹਿਸ ਕਰੋ, ਬੇਖਬਰ ਨਹੀਂ ਸਲਮਾਨ ਆਇਆ। ਬੇਵਾਰਸ ਨਹੀਂ ਮੈਨੂੰ ਛਿੜਕੋ ਨਾ, ਬੇਵਾਰਸ ਨਹੀਂ ਮੈਨੂੰ ਛਿੜਕੋ ਨਾ, ਉਹ ਮੈਨੂੰ ਆਪ ਅਲੀ ਦਫਨਾਨ।